ਸਤਿ ਸ਼੍ਰੀ ਅਕਾਲ ਜੀ, ਮੇਰੀ ਨਾਂ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਇੱਕ ਵੀਡੀਓ ਲੈ ਕੇ ਹਾਜ਼ਰ ਹੋਇਆ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਮਹਿਲਾ ਜਿਸ ਦੇ ਵਿੱਚ ਕੋਈ ਓਪਰੀ ਸ਼ੈ ਵੜ ਗਈ ਹੈ, ਕਹਿ ਸਕਦੇ ਹੋ ਕੋਈ ਕੋਈ ਭੂਤ, ਕੋਈ ਜਿੰਨ, ਕੋਈ ਪ੍ਰੇਤ ਇਸ ਦੇ ਵਿੱਚ ਵੜ ਗਿਆ, ਜਿਸ ਨੂੰ ਕਿ ਰੁਦਰ ਤਾਰਾ ਜਿਹੜਾ ਬਾਬਾ ਬਣਿਆ ਹੋਇਆ ਉਸਦੇ ਵੱਲੋਂ ਕੱਢਿਆ ਜਾ ਰਿਹਾ, ਕਿਉਂਕਿ ਉਸਦਾ ਕਹਿਣਾ ਹੈ ਕਿ ਉਸਨੇ ਹੁਣ ਤੱਕ ਬਹੁਤ ਲੋਕਾਂ ਦੇ ਵਿੱਚੋਂ ਭੂਤਾਂ ਕੱਢੀਆਂ ਨੇ, ਕਿਉਂਕਿ ਉਸਨੂੰ ਭੂਤਾਂ ਕੱਢਣ ਦਾ ਜਿਹੜਾ ਕਿ ਪੂਰਾ ਐਕਸਪੀਰੀਅੰਸ ਆ, ਉਹ ਭੂਤਾਂ ਲੋਕਾਂ ਦੇ ਵਿੱਚੋਂ ਕੱਢਦਾ। ਤਾਂ ਇਸ ਤਰੀਕੇ ਦੀ ਜਿਹੜੀ ਕਿ ਗੱਲ, ਕਿਉਂਕਿ ਇੱਕ ਨਿੱਜੀ ਚੈਨਲ ਦੇ ਉੱਤੇ ਜਿਹੜੀ ਕਿ ਰੁਦਰ ਤਾਰਾ ਦੀ ਇੱਕ ਇੰਟਰਵਿਊ ਵੀ ਜਿਹੜੀ ਕਿ ਹੋਈ ਸੀ, ਜਿਸਦੇ ਵਿੱਚ ਉਸਨੇ ਦਾਅਵਾ ਕੀਤਾ ਸੀ ਕਿ ਭੂਤ ਪ੍ਰੇਤ ਹੈਗੇ ਨੇ, ਅਤੇ ਉਸਨੇ ਹੁਣ ਤੱਕ 200 ਭੂਤਾਂ ਜਿਹੜੇ ਕਿ ਲੋਕਾਂ ਦੇ ਵਿੱਚੋਂ ਕੱਢ ਚੁੱਕਿਆ। ਤਾਂ ਇਹ ਗੱਲ ਵੀ ਜਿਹੜੀ ਕਿ ਕਹੀ ਗਈ ਸੀ। ਤਾਂ ਹੁਣ ਵੀ ਦੇਖਿਆ ਜਾ ਰਿਹਾ ਕਿ ਇਸ ਜਨਾਨੀ ਦੇ ਵਿੱਚੋਂ ਜਿਹੜੀ ਕਿ ਭੂਤ ਆ ਉਹ ਕੱਢੀ ਜਾ ਰਹੀ ਹੈ, ਅਤੇ ਜਨਾਨੀ ਵੀ ਦੇਖਿਆ ਜਾ ਰਿਹਾ ਕਿ ਕਾਫੀ ਜਿਹੜੀ ਕਿ ਚੀਕਾਂ ਮਾਰਦੀ ਹੈ, ਜਿਸ ਤੋਂ ਬਾਅਦ ਉੱਥੇ ਬੈਠੇ ਲੋਕ ਵੀ ਪਰਾਂ ਹੋ ਜਾਂਦੇ ਨੇ ਕਿਤੇ ਵੀ ਇਹਦੇ ਵਿੱਚੋਂ ਨਿਕਲ ਕੇ ਭੂਤ ਜਾਂ ਜਿਹੜਾ ਵੀ ਜਿੰਨ ਪ੍ਰੇਤ ਆ ਕਿਤੇ ਸਾਡੇ ਵਿੱਚ ਨਾ ਵੜ ਜਾਵੇ, ਤਾਂ ਸਾਰੇ ਪਾਸੇ ਜਿਹੜੇ ਕਿ ਹੋ ਜਾਂਦੇ ਨੇ। ਤਾਂ ਇਹ ਵੀਡੀਓ ਵੀ ਲਗਾਤਾਰ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਭੂਤ ਪ੍ਰੇਤ ਹੁੰਦੇ ਨੇ, ਕੀ ਭੂਤ ਪ੍ਰੇਤ ਸੱਚੀਓ ਨੇ? ਕਿਉਂਕਿ ਇਸ ਨੂੰ ਲੈ ਕੇ ਵੀ ਦੇਖਿਆ ਜਾਂਦਾ ਕਿ ਲੋਕਾਂ ਦੇ ਦੋ ਰਾਏ ਜੀ ਸਾਹਮਣੇ ਆਉਂਦੇ ਨੇ। ਕਈ ਤਾਂ ਲੋਕ ਇਹ ਕਹਿੰਦੇ ਨੇ ਕਿ ਹਾਂਜੀ ਭੂਤ ਪ੍ਰੇਤ ਹੁੰਦੇ ਨੇ, ਅਸੀਂ ਦੇਖੇ ਵੀ ਨੇ, ਪਰ ਕਈ ਲੋਕ ਇਹ ਨੇ ਕਿ ਜਿਹੜੇ ਇਹ ਗੱਲ ਮੰਨਦੇ ਨੇ ਕਿ ਭੂਤ ਪ੍ਰੇਤ ਹੁੰਦੇ ਨੇ, ਇਹ ਤਾਂ ਸਿਰਫ ਲੋਕਾਂ ਦਾ ਇੱਕ ਵਹਿਮ ਹੈ। ਤਾਂ ਜਿਸ ਤਰੀਕੇ ਦੇ ਨਾਲ ਜਿਵੇਂ ਹੁਣ ਲੋਕਾਂ ਦੇ ਵਿੱਚ ਭੂਤ ਕੱਢਦੇ ਨੇ, ਜਾਂ ਫਿਰ ਲੋਕ ਜਿਸ ਤਰੀਕੇ ਦੀਆਂ ਹਰਕਤਾਂ ਕਰਦੇ ਨੇ ਕਿ ਭਾਈ ਸਾਡੇ ਵਿੱਚ ਕੋਈ ਚੀਜ਼ ਓਪਰੀ ਸ਼ੈ ਵੜ ਗਈ ਹੈ, ਤਾਂ ਹੀ ਸਾਡਾ ਸਰੀਰ ਜਿਹੜਾ ਐਵੇਂ ਕਰਦਾ, ਜਾਂ ਅਸੀਂ ਚੀਕਾਂ ਮਾਰਦੇ ਹਾਂ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਸਿਰ ਘੁਮਾਉਣ ਲੱਗ ਜਾਂਦੇ ਹਾਂ, ਜਾਂ ਕੁਝ ਹੋਰ ਹਰਕਤਾਂ ਜਿਹੀਆਂ ਕਰਨ ਲੱਗ ਜਾਂਦੇ ਹਾਂ, ਤਾਂ ਇਸਦਾ ਕਹਿਣਾ ਹੁੰਦਾ ਕਿ ਇਹਨਾਂ ਵਿੱਚ ਭੂਤ ਵੜ ਗਈ ਹੈ। ਤਾਂ ਤੁਹਾਨੂੰ ਕਿੰਨਾ ਕਿੰਨਾ ਗੱਲਾਂ ਦੇ ਉੱਤੇ ਯਕੀਨ ਹੁੰਦਾ ਕਿ ਵਾਕਈ ਭੂਤ ਪ੍ਰੇਤਾਂ ਹੁੰਦੀਆਂ ਨੇ ਜੋ ਲਗਾਤਾਰ ਲੋਕਾਂ ਦੇ ਵਿੱਚ ਵੜ ਜਾਂਦੇ ਨੇ, ਅਤੇ ਉਸ ਤੋਂ ਬਾਅਦ ਫਿਰ ਅਜਿਹੇ ਬਾਬੇ ਜਿਹੜੇ ਕਿ ਆਪਣੇ ਘਰਾਂ ਦੇ ਵਿੱਚ ਡੇਰੇ ਖੋਲ੍ਹੇ ਨੇ ਜਾਂ ਵੱਖਰੇ ਤੌਰ 'ਤੇ ਡੇਰੇ ਬਣਾਏ ਗਏ ਨੇ, ਤਾਂ ਇਹਨਾਂ ਦੇ ਵੱਲੋਂ ਲੋਕਾਂ ਦੇ ਵਿੱਚ ਭੂਤ ਜਿਹੜੇ ਕਿ ਕੱਢੇ ਜਾਂਦੇ ਨੇ। ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਬਾਬਾ ਆ ਇਹ ਭੂਤ ਨਾਲ ਸਿੱਧੀਆਂ ਗੱਲਾਂ ਕਰ ਰਿਹਾ, ਕਿਉਂਕਿ ਜਦੋਂ ਇਸਦੇ ਉੱਤੇ ਜਿਹੜਾ ਕਿ ਕੋਈ ਮੰਤਰ ਮਾਰਿਆ ਜਾਂਦਾ ਤਾਂ ਫਿਰ ਇਹ ਬੋਲਦਾ ਇਸਦੇ ਵਿੱਚ ਜੋ ਵੀ ਚੀਜ਼ ਬੜੀ ਹੋਈ ਹੈ, ਅਤੇ ਗੱਲਾਂ ਕਰਦੀ ਹੈ ਕਿ ਹਾਂ ਵੀ ਮੈਂ ਕੌਣ ਹਾਂ ਜਾਂ ਕਿੱਦਾਂ ਆ, ਮੈਂ ਇਹਦਾ ਸਰੀਰ ਨਹੀਂ ਛੱਡਣਾ, ਤਾਂ ਅਜਿਹੀਆਂ ਚੀਜ਼ਾਂ ਜਿਹੜੀ ਕਿ ਪੇਸ਼ ਕੀਤੀਆਂ ਜਾਂਦੀਆਂ ਨੇ। ਤਾਂ ਤੁਹਾਡੀ ਇਸ ਬਾਰੇ ਕੀ ਰਾਏ ਹੁੰਦੀ ਹੈ? ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਕਿ ਜਿਸ ਤਰੀਕੇ ਦੀ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਤਾਂ ਸਮਝ ਇਹ ਨਹੀਂ ਆਉਂਦੀ ਹੈਗੀ ਕਿ ਚੰਗਾ ਭਲਾ ਇਨਸਾਨ, ਚਾਹੇ ਉਹ ਜਨਾਨੀ ਆ ਚਾਹੇ ਉਹ ਕੋਈ ਬੰਦਾ ਆ। ਤਾਂ ਦੇਖਦੇ ਹਾਂ ਕਿ ਜਦੋਂ ਅਜਿਹੇ ਬਾਬੇ ਦੇ ਕੋਲ ਜਾਂਦੇ ਨੇ ਤਾਂ ਉਹ ਚੰਗੇ ਭਲੇ ਬੈਠੇ ਬਿਠਾਏ ਉਹ ਚੀਕ ਚਿਹਾੜਾ ਪਾਉਣ ਲੱਗ ਜਾਂਦੇ ਨੇ, ਤਾਂ ਉਸ ਤੋਂ ਬਾਅਦ ਦੱਸਿਆ ਜਾਂਦਾ ਕਿ ਭਾਈ ਇਹ ਘਰੇ ਵੀ ਐਂ ਕਰਦੇ ਆ, ਜਾਂ ਸਿਰ ਦੇ ਵਾਲ ਖੰਡਾ ਲੈਂਦੀ ਆ, ਜਾਂ ਇਸ ਦੇ ਵੱਲੋਂ ਆਹ ਕੀਤਾ ਜਾਂਦਾ ਆ। ਤਾਂ ਉਹਨਾਂ ਨੂੰ ਵੀ ਇਹੀ ਗੱਲ ਕਹਿੰਦੇ ਨੇ ਵੀ ਸਾਡੀ ਜਿਹੜੀ ਕਿ ਕਸਰ, ਇੱਕ ਸ਼ਬਦ ਆ ਸ਼ਾਇਦ ਤੁਸੀਂ ਸਾਰੇ ਜਾਣਦੇ ਹੋਵੋਗੇ, ਕਹਿ ਦਿੰਦੇ ਨੇ ਵੀ ਇਹਨੂੰ ਕਸਰ ਹੋ ਗਈ, ਤਾਂ ਫਿਰ ਬਾਬਿਆਂ ਕੋਲ ਜਾਂਦੇ ਨੇ ਤਾਂ ਫਿਰ ਬਾਬੇ ਕਹਿੰਦੇ ਨੇ ਤੁਹਾਡੇ ਫਲਾਣਾ ਮਰਿਆ ਹੋਇਆ ਸੀ ਤਾਂ ਉਹਦੀ ਇਹਦੀ ਕਸਰ ਆ, ਫਲਾਣੇ ਦੇ ਤੁਹਾਡੇ ਕੱਪੜੇ ਰਹਿ ਗਏ ਭਾਈ, ਤਾਂ ਕਰਕੇ ਤੁਹਾਡੇ ਘਰ ਦੇ ਵਿੱਚ ਜਿਹੜੀਆਂ ਭੂਤ ਪ੍ਰੇਤਾਂ ਵੜ ਰਹੀਆਂ ਨੇ, ਤਾਂ ਅਸੀਂ ਅਜਿਹੀਆਂ ਅਕਸਰ ਜਿਹੜੀਆਂ ਕਿ ਗੱਲਾਂ ਸੁਣਦੇ ਹਾਂ। ਤਾਂ ਇਸਦੇ ਵਿੱਚ ਵੀ ਜਿਹੜਾ ਕਿ ਕੋਈ ਓਪਰੀ ਸ਼ਹਿਰ ਵੜਦੀ ਹੈ ਤਾਂ ਇਸਦੇ ਵੱਲੋਂ ਜਿਹੜੀ ਕਿ ਰੁਦਰ ਤਾਰੇ ਬਾਬੇ ਵੱਲੋਂ ਕੱਢੀ ਜਾਂਦੀ ਹੈ, ਪਹਿਲਾਂ ਗੱਲਾਂ ਕੀਤੀਆਂ ਜਾਂਦੀਆਂ ਨੇ ਵੀ ਤੂੰ ਕਿਉਂ ਇਹਦੇ ਵਿੱਚ ਜਿਹੜਾ ਕਿ ਆ ਕੇ ਵੜ ਗਿਆ ਭਾਈ, ਤੂੰ ਕਿਉਂ ਤੰਗ ਕਰ ਰਿਹਾ, ਨਿਕਲ ਜਾ। ਤਾਂ ਉਸ ਤੋਂ ਬਾਅਦ ਕਿਹਾ ਜਾਂਦਾ ਤੂੰ ਰੌਲਾ ਨਾ ਪਾ, ਫਲਾਣਾ, ਕਾਫੀ ਗੱਲਾਂ 'ਚ ਜਿਹੜੇ ਕਿ ਕੀਤੀਆਂ ਜਾਂਦੇ ਨੇ। ਤਾਂ ਇਹ ਤੁਹਾਡਾ ਅਜਿਹੀਆਂ ਵੀਡੀਓਜ਼ ਬਾਰੇ ਕੀ ਕਹਿਣਾ, ਆਪਣੀ ਰਾਏ ਜਿਹੜੀ ਕਿ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਓ, ਅਤੇ ਇਹ ਦੱਸਿਓ ਕਿ ਤੁਹਾਨੂੰ ਕਿੰਨਾ ਕੁ ਲੱਗਦਾ ਕਿ ਭੂਤ ਪ੍ਰੇਤ ਹੁੰਦੇ ਨੇ ਜਾਂ ਫਿਰ ਨਹੀਂ। ਬਿਊਰੋ ਰਿਪੋਰਟ, ਛਣਕਾਟਾ ਨਿਊਜ਼।